ਸਾਰਿਆਂ ਦਾ ਫਿਰ ਸਵਾਗਤ ਹੈ। ਗੱਲ ਹੋ ਰਹੀ ਹੈ ਯੂ ਨੋ ਮੁੰਡੇ ਦੇ ਪੇਰੈਂਟਸ ਨਾਲ ਕੁਛ ਖੱਟਾਪਨ, ਕੁਛ ਸਾਵਰਨੈਸ ਇਨ ਦਾ ਰਿਲੇਸ਼ਨਸ਼ਿਪ ਬੜੀ ਸਾਲ ਪਹਿਲੇ ਹੋਈ ਹੈ ਬਿਜ਼ਨਸ ਕਰਕੇ। ਸਮ ਹਾਓ ਮੈਂ ਜ਼ਰਾ ਜਿਹਾ ਆਫਕੋਰਸ ਯੂ ਨੋ ਪ੍ਰਾਇਰਟੀਜ਼, ਡੋਟਰਸ ਹੈਪੀਨੈਸ, ਯੂ ਨੋ ਮਿਲਣਾ ਵਿੱਚ, ਯੂ ਨੋ ਗੁੱਸੇ ਰਹਿਣਾ ਇੱਕ ਦੂਜੇ ਤੋਂ ਬੈਟਰ ਹੈ ਕਿ ਮਿਲ ਜਾਓ ਛੋਟੀ ਜ਼ਿੰਦਗੀ। ਬਟ ਜ਼ਰਾ ਜਿਹਾ ਇੱਕ ਜਿਹੜੀ ਮੈਨੂੰ ਧਿਆਨ ਆ ਰਿਹਾ ਕਿ ਇੱਕ ਕੰਪਲੀਟ ਪਰਸਨੈਲਿਟੀ ਹੁੰਦੀ ਹੈ ਪਾਰਟਸ ਵਿੱਚ। ਆਈ ਡੋਂਟ ਨੋ ਕਿ ਬਿਜ਼ਨਸ ਡੀਲਿੰਗਸ ਡਿਫਰੈਂਟ ਹੁੰਦੀਆਂ, ਪਾਰਟਨਰਸ਼ਿਪ ਜਾਂ ਯੂ ਨੋ ਘਰ ਦਾ ਜਿਹੜਾ ਰਿਲੇਸ਼ਨਸ਼ਿਪ ਪਰਸਨਲ ਹੈ ਮੋਸਟਲੀ ਹੁੰਦਾ ਵੀ ਹੈ। ਬਟ ਇੱਕ ਰਿਲੇਸ਼ਨਸ਼ਿਪ ਵਿਦ ਮਨੀ, ਜੋ ਅਗਰ ਤੁਸੀਂ ਇੰਟੈਗਰਿਟੀ ਦੇ ਪੱਕੇ ਹੋ, ਤੁਸੀਂ ਇਮਾਨਦਾਰ ਹੋ, ਅਤੇ ਜਿਹਦਾ ਵੀ ਅਗਰ ਕੋਈ ਪੈਸਾ ਦੇਣਾ ਹੋਏਗਾ ਉਹ ਜ਼ਰੂਰ ਦੋਗੇ। ਸੋ ਸਟੋਰੀ ਮੇ ਬੀ ਉਹਨਾਂ ਦਾ ਪਰਸਪੈਕਟਿਵ ਕੁਛ ਹੋਰ ਹੋਏ, ਪਰ ਜਿਹੜੇ ਸਾਨੂੰ ਪੁੱਛ ਰਹੇ ਉਹਨਾਂ ਨੂੰ ਡੈਫੀਨੇਟਲੀ ਪਤਾ ਹੈ ਅੰਦਰੋਂ ਕਿ ਅਸਲੀ ਸਟੋਰੀ ਕੀ ਹੈ। ਸੋ ਅਗਰ ਵਾਕਈ ਲੱਗਦਾ ਕਿ ਲਾਲਚ ਕਰਕੇ ਕੁਛ ਰਿਸ਼ਤਾ ਟੁੱਟਿਆ ਉਸ ਵੇਲੇ, ਤਾਂ ਥੋੜ੍ਹਾ ਜਿਹਾ ਇਹਦਾ ਜ਼ਿਕਰ ਜ਼ਰੂਰ ਹੋਣਾ ਚਾਹੀਦਾ ਮੈਨੂੰ ਲੱਗਦਾ ਕਿ ਮੁੰਡੇ ਦੇ ਸਾਹਮਣੇ, ਤਾਂ ਕਿ ਉਹਨੂੰ ਐਕਸਪਲੇਨ ਕਰਨ ਦਾ ਮੌਕਾ ਮਿਲੇ ਐਂਡ ਤੁਹਾਡੇ ਮਨ ਦੇ ਅੰਦਰੋਂ ਜਿਹੜੀ ਚੀਜ਼ ਹੈ ਠੀਕ ਹੋ ਜਾਏ। ਕਿਉਂਕਿ ਖਾਲੀ ਪੇਰੈਂਟਸ ਦੇ ਨਾਲ ਬੈਠ ਕੇ ਗੱਲ ਕਰਨਾ ਸ਼ਾਇਦ ਪਤਾ ਨਹੀਂ ਕਿੰਨਾ ਇੰਪੋਰਟੈਂਟ ਹੈਗਾ, ਜਾਂ ਕਹਿੰਦੇ ਕਿ ਫਰੂਟਫੁੱਲ ਹੋਏਗਾ, ਫਾਇਦਾ ਹੋਏਗਾ ਉਹਦਾ ਕਿ ਨਹੀਂ। ਕਿਉਂਕਿ ਜਦੋਂ ਤੁਸੀਂ ਇਕੱਠੇ ਬੈਠਦੇ ਹੋ ਤਾਂ ਗੱਲਾਂ ਹੋਰ ਦੀਆਂ ਹੋਰ ਕੁਰੇਦੀਆਂ ਜਾਂਦੀਆਂ। ਸੋ ਅਗਰ ਕਰਨੀ ਵੀ ਹੈ ਗੱਲ ਆਪਣੀ ਯੂ ਨੋ ਬੈਟਰ ਰਿਲੇਸ਼ਨਸ਼ਿਪ ਕਰਨ ਵਾਸਤੇ, ਤਾਂ ਪਿਛਲੀ ਗੱਲ ਨੂੰ ਨਹੀਂ, ਫਿਰ ਤਾਂ ਬਿਲਕੁਲ ਕੰਪਲੀਟ ਫੋਰਗਿਵਨੈਸ ਕਰਕੇ ਕਿ ਹਾਂਜੀ ਮੈਨੂੰ ਵੀ ਇੰਝ ਲੱਗਿਆ, ਆਪਣੇ 'ਤੇ ਵੀ ਕੁਛ ਲੈ ਕੇ ਮੈਨੂੰ ਵੀ ਲੱਗਿਆ, ਮੈਂ ਵੀ ਪਿੱਛੇ ਹਟ ਗਈ, ਤੁਸੀਂ ਵੀ ਪਿੱਛੇ ਹਟ ਗਏ, ਹੁਣ ਤੋਂ ਅਸੀਂ ਬੈਟਰ ਕਰੀਏ, ਇੰਨਾ ਕਹਿਣਾ ਸ਼ਾਇਦ ਉਹਦੇ ਨਾਲ ਹੀ ਮੈਲਟ ਅਵੇ ਹੋ ਜਾਏਗੀ ਜੋ ਵੀ ਗੁੱਸਾ ਜੋ ਵੀ ਸੀਗਾ ਤੁਹਾਡਾ ਵੀ ਉਹਨਾਂ ਦਾ ਵੀ। ਪਰ ਮੁੰਡੇ ਨਾਲ ਯੂ ਨੋ ਯੂ ਕੈਨ ਸੇ ਕਿ ਤਾਂ ਸਾਨੂੰ ਥੋੜ੍ਹਾ ਜਿਹਾ ਇੰਝ ਲੱਗ ਰਿਹਾ ਕਿ ਉਹਨਾਂ ਨੇ ਸਾਡੇ ਨਾਲ ਇੰਝ ਕੀਤਾ, ਸਾਡਾ ਪੈਸਾ ਇੰਝ ਨਹੀਂ ਕੀਤਾ, ਪੈਸੇ ਦੀ ਗੱਲ ਨਹੀਂ ਹੈ, ਪਰ ਇੰਝ ਹੀ ਲੱਗਦਾ ਕਿ ਯੂ ਨੋ ਥੋੜ੍ਹੀ ਜਿਹੀ ਮੈਨੂੰ ਇਹ ਲੱਗਦਾ। ਬਟ ਬਾਕੀ ਤੁਸੀਂ ਸਾਰੇ ਜ਼ਰੂਰ ਦੱਸੋ ਤੁਹਾਡਾ ਕੀ ਖਿਆਲ ਹੈ, ਲੈਟਸ ਸੀ ਇਹਨਾਂ ਦਾ ਕੀ ਖਿਆਲ ਹੈ। ਹੈਲੋ ਹਾਂਜੀ ਅਰਵਿੰਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਤਵੰਤ ਜੀ, ਥੈਂਕ ਯੂ ਫੋਰ ਕਾਲਿੰਗ। ਦੱਸੋ ਕੀ ਕਹਿੰਦੇ ਹੋ ਤੁਸੀਂ? ਆਲਰੇਡੀ ਕਹਿ ਦਿੱਤਾ ਜੋ ਕੁਛ ਮੈਂ ਕਹਿਣਾ ਚਾਹੁੰਦੀ ਸੀ, ਹੁਣੀ ਮੈਂ ਇਹੀ ਕਹਿਣਾ ਚਾਹੁੰਦੀ ਸੀ। ਪਰ ਮੈਨੂੰ ਜ਼ਰੂਰ ਇਹ ਪਤਾ ਹੈ ਕਿ ਤੁਹਾਡੇ ਕੋਲ ਉਹਨਾਂ ਦਾ 12 ਸਾਲ ਤੋਂ ਤੁਸੀਂ ਕਹਿੰਦੇ ਹੋ ਕਿ ਆਪਸ ਦੇ ਵਿੱਚ ਉਹਨਾਂ ਦਾ ਹੈਗਾ ਜੀ, ਤੇ ਜੋ ਕੁਛ ਵੀ ਪਹਿਲੇ ਹੋ ਚੁੱਕਾ, ਜਿਵੇਂ ਮੈਂ ਵੀ ਇਹੀ ਕਹਿਣਾ ਚਾਹੁੰਦੀ ਸੀ ਕਿ ਜਿਹੜੇ ਕਹਿੰਦੇ ਸਾਡੇ ਕਾਮਨ ਕੋਈ ਫਰੈਂਡਸ ਹੈਗੇ, ਬੇਸ਼ੱਕ ਉਹਨਾਂ ਦੇ ਘਰ ਜਾ ਕੇ ਉਹਨੂੰ ਬੇਟੇ ਨੂੰ ਬੜੇ ਸਤਿਕਾਰ ਨਾਲ ਉਹਦੇ ਇਹ ਮਤਲਬ ਉਹਨਾਂ ਦੇ ਚੁਗਲੀ ਨਿੰਦਾ ਕਰਕੇ ਨਹੀਂ, ਪਰ ਇਹ ਦੱਸ ਕੇ ਕਿ ਇਸ ਤਰੀਕੇ ਨਾਲ ਤੁਹਾਡੇ ਮਾਤਾ ਪਿਤਾ ਜੀ ਨਾਲ ਸਾਡੀ ਗੱਲ ਹੋਈ ਸੀ ਔਰ ਇਸ ਕਰਕੇ ਸਾਡਾ ਆਪਸ ਦੇ ਵਿੱਚ ਥੋੜਾ ਜਿਹਾ ਮਤਭੇਦ ਹੈਗਾ, ਪਰ ਅਸੀਂ ਤੁਹਾਡੀ ਖੁਸ਼ੀ ਨੂੰ ਦੇਖ ਕੇ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ ਜੀ, ਤੇ ਤੁਸੀਂ ਇਸ ਚੀਜ਼ ਦੇ ਬਾਰੇ ਕੀ ਸੋਚਦੇ ਆ? ਉਹਦਾ ਪਹਿਲਾਂ ਉਸ ਤੋਂ ਚੰਗੀ ਤਰ੍ਹਾਂ ਕਲੀਅਰ ਕਰ ਲਿਆ ਜਾਵੇ, ਕਿਉਂਕਿ ਕੱਲ ਨੂੰ ਉਹ ਆਪਣੇ ਮਾਂ ਬਾਪ ਨੂੰ ਜਾ ਕੇ ਵੀ ਪੁੱਛੋਗਾ ਕੀ ਗੱਲ ਹੋਈ ਸੀ ਜੀ, ਔਰ ਉਹਨਾਂ ਨੂੰ ਉਸ ਤਰੀਕੇ ਨਾਲ ਸਮਝਾ ਸਕਦਾ ਕਿ ਸਾਡੀ ਖੁਸ਼ੀ ਲਈ ਤੁਸੀਂ ਹੁਣ ਉਹ ਅੱਗੇ ਵਧਣ ਲਈ ਤਿਆਰ ਆ, ਤੁਸੀਂ ਵੀ ਪਲੀਜ਼ ਹੈਲਪ। ਜੇ ਨਹੀਂ ਵੀ ਹੋਣਗੇ ਤਾਂ ਇਹ ਜਦੋਂ ਸ਼ਾਦੀ ਕਰ ਲੈਣਗੇ ਤਾਂ ਉਹ ਆਪਣੇ ਆਪ ਆ ਜਾਣਗੇ। ਮੁੰਡੇ ਦੇ ਪੇਰੈਂਟਸ ਤੇ ਇਹਨਾਂ ਦੇ ਹਿਸਾਬ ਨਾਲ ਪਹਿਲਾਂ ਹੀ ਨਾਲ ਹੈ, ਦੇ ਆ ਓਕੇ ਵਿਦ ਇਟ। ਹਾਂਜੀ ਜੀ, ਫਿਰ ਠੀਕ ਆ, ਮਤਲਬ ਇੱਕ ਵਾਰ ਉਹਨੂੰ ਕਲੀਅਰ ਕਰ ਦੇਣ ਸਾਰੀ ਗੱਲ ਕਿ ਇਸ ਚੀਜ਼ ਪਿੱਛੇ ਮਤਭੇਦ ਹੈਗਾ, ਔਰ ਬਾਅਦ ਵਿੱਚ ਉਹ ਫਿਰ ਆਪਣੇ ਆਪ ਸੰਭਾਲ ਲੈਣਗੇ, ਬੱਚੇ ਤਾਂ ਹੁਸ਼ਿਆਰ ਹੈਗੇ ਆ ਇੱਥੇ ਜਿੱਦਾਂ। ਜੀ ਜੀ ਜੀ, ਠੀਕ ਹੈ ਠੀਕ ਹੈ ਸਤਵੰਤ ਜੀ, ਬੱਚਿਆਂ ਦੀ ਖੁਸ਼ੀ ਲਈ ਉਹਨਾਂ ਨੂੰ ਉਹਨਾਂ ਦੇ ਨਾਲ ਗੱਲ ਕਰਕੇ ਆਈ ਥਿੰਕ ਦੇ ਸ਼ੁਡ ਬਲੈਸ ਦਮ। ਸੋ ਥੈਂਕ ਯੂ ਸੋ ਮਚ। ਸੋ ਤੁਹਾਡੇ ਹਿਸਾਬ ਨਾਲ ਗੱਲ ਥੋੜ੍ਹੀ ਜਿਹੀ ਜ਼ਰੂਰ ਹੋਣੀ ਚਾਹੀਦੀ ਹੈ, ਇਹ ਗੱਲ ਨਾ ਹੋਏ ਕਿ ਉਸ ਵੇਲੇ ਕੀ ਹੋਇਆ, ਇਹ ਹੋਇਆ, ਮੈਂ ਕਿਹਾ, ਤੂੰ ਕਿਹਾ, ਨਾਟ ਹੀ ਸੈਡ ਸ਼ੀ ਸੈਡ ਦੇ ਵਿੱਚ। ਬਟ ਹਾਂਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਬਿਲਕੁਲ ਕਲੀਅਰ ਕਰ ਦੇਣੀ ਚਾਹੀਦੀ ਕਿ ਪਹਿਲੇ ਸਾਡੇ ਮਤਭੇਦ ਹੋਏ ਆ, ਥੋੜੀ ਥੋੜਾ ਜਿਹਾ ਮੇਨ ਇਸ਼ੂ ਜੇ ਦੱਸਣਾ ਚਾਹੁੰਦੇ ਦੱਸ ਦੇਣ, ਪਰ ਬਾਕੀ ਉਹਨਾਂ ਨੂੰ ਕਹੋ ਕਿ ਕੋਈ ਗੱਲ ਨਹੀਂ, ਹੁਣ ਉਹ ਤਾਂ ਇੰਨੀ ਦੇਰ ਪਹਿਲੇ ਸੀ ਔਰ ਅਸੀਂ ਉਹ ਤੇ ਮਿੱਟੀ ਪਾਉਂਦੇ ਹਾਂ, ਅਸੀਂ ਅੱਗੇ ਤੁਰਨ ਲਈ ਤਿਆਰ ਆ, ਅਸੀਂ ਇਹ ਚਾਹੁੰਦੇ ਹਾਂ ਕਿ ਤੁਹਾਨੂੰ ਪਤਾ ਹੋਵੇ ਤਾਂ ਕਿ ਕੱਲ ਨੂੰ ਤੁਹਾਡੇ ਮਾਤਾ ਪਿਤਾ ਕੁਛ ਕਹਿਣ, ਤੁਸੀਂ ਉਹਨਾਂ ਨੂੰ ਆਨਸਰ ਦੇਣ ਜੋਗੇ ਹੋਵੋ ਔਰ ਉਹਨਾਂ ਨੂੰ ਵੀ ਆਪਣੇ ਨਾਲ ਮਿਲਾ ਕੇ ਤੋਰਨ ਜੋਗੇ ਹੋਵੋ। ਠੀਕ ਹੈ ਠੀਕ ਹੈ, ਹਾਂਜੀ ਬਹੁਤ ਵਧੀਆ ਜੀ, ਲੈਟਸ ਸੀ ਹੋਰ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ ਹੈਲੋ ਅਰਵਿੰਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਪਰਮ ਜੀ ਬੋਲੀ, ਕਿੱਦਾਂ ਕੀ ਹਾਲ ਚਾਲ ਹੈ ਜੀ? ਠੀਕ ਹੈ ਜੀ ਪਰਮ ਜੀ, ਦੱਸੋ ਕੀ ਕਹਿੰਦੇ? ਕਾਫੀ ਗੰਭੀਰ ਜੀ ਲੱਗ ਰਹੀ ਹੈ। ਅੱਛਾ ਜੀ, ਮੈਨੂੰ ਮਤਲਬ ਇਹ ਗੱਲ ਨਹੀਂ ਸਮਝ ਚਾਹੁੰਦੀ ਵੀ ਮੁੰਡੇ ਨਾਲ ਕਿਉਂ ਨਹੀਂ ਇਹਨਾਂ ਨੇ ਗੱਲ ਕੀਤੀ, ਮੁੰਡੇ ਨਾਲ ਵੀ ਗੱਲ ਕਰਨ,
ਪਰ ਵਿਆਹ ਹੋਣ ਤੋਂ ਬਾਅਦ ਵਿੱਚ ਵੀ ਵੈਸੇ ਬੱਚਿਆਂ ਨਾਲ ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਕਰਨਾ ਚਾਹੀਦਾ, ਥੋੜੀ ਜਿਹੀ ਵੀ ਇੱਕ ਦੂਸਰੇ ਦੇ ਪੇਰੈਂਟਸ ਜਾਂ ਮੇਰਾ ਮਤਲਬ ਵੀ ਜੇ ਮੁੰਡੇ ਵਾਲਿਆਂ ਨੇ ਵੀ ਕੁੜੀ ਵਾਲਿਆਂ ਨੂੰ ਮਾੜਾ ਜਿਹਾ ਵੀ ਜਾਂ ਮਦਰ ਨੇ ਜਾਂ ਫਾਦਰ ਨੇ ਕੁਛ ਮਾੜੀ ਜਿਹੀ ਵੀ ਗੱਲ ਕਹਿ ਦਿੱਤੀ ਬੱਚੇ ਨੂੰ, ਬੱਚੇ ਨੇ ਆ ਕੇ ਆਪਣੇ ਘਰ ਦੇ ਦੱਸ ਦਿੱਤੀ, ਆਪਣੀ ਮਾਂ ਨੂੰ, ਕੁੜੀ ਨੇ ਆ ਕੇ ਮਾਂ ਨੂੰ ਜਾਂ ਪਿਓ ਨੂੰ ਦੱਸ ਦਿੱਤਾ, ਕੋਈ ਇਹੋ ਜਿਹੀ ਗੱਲ ਹੋ ਗਈ ਰਿਸ਼ਤੇਦਾਰੀ ਚ ਹੋਰ ਵੀ ਮਤਲਬ ਮੈਂ ਕਹਿੰਦੀ ਹਾਂ ਪਿਛਲੀਆਂ ਗੱਲਾਂ ਵੀ ਫਿਰ ਅੱਗੇ ਆ ਜਾਣਗੀਆਂ, ਪਹਿਲਾਂ ਜਾਂ ਤਾਂ ਮੁੰਡੇ ਨੂੰ ਬਿਠਾ ਕੇ, ਇੱਕ ਕੱਲੀ ਕੁੜੀ ਗੱਲ ਕਰਨ ਦਾ ਨਹੀਂ ਹੈ, ਮੁੰਡੇ ਨੂੰ ਬਿਠਾਉਣ, ਦੋਨਾਂ ਬੱਚਿਆਂ ਨੂੰ ਬਿਠਾਉਣ ਵੀ ਅਸੀਂ ਬਾਅਦ ਵਿੱਚ ਸਾਡਾ ਹੁਣ ਰਿਲੇਸ਼ਨ ਬਣ ਰਿਹਾ ਤੇ ਬਾਅਦ ਵਿੱਚ ਉਹੀ ਕੰਮ ਪਹਿਲਾਂ ਵਾਲਾ ਨਾ ਹੋਵੇ ਜੋ ਬੀਤ ਚੁੱਕਿਆ ਆ, ਮਤਲਬ ਉਹਨਾਂ ਦੋਹਾਂ ਨੂੰ ਬਿਠਾ ਕੇ, ਵੈਸੇ ਇਹ ਵੀ ਮੈਂ ਚੰਗਾ ਸਮਝਦੀ ਵੀ ਚਲੋ ਆਪਸ ਵਿੱਚ ਹੀ ਉਹਨਾਂ ਦਾ ਮੁੰਡੇ ਕੁੜੀ ਦਾ ਪਿਆਰ ਆ ਜਾਂ ਮਤਲਬ ਵਿਆਹ ਕਰਾਉਣਾ ਚਾਹੁੰਦੇ, ਥੋੜਾ ਸੋਚ ਸਮਝ ਕੇ ਉਹ ਅੱਜ ਤੋਂ ਬਾਅਦ 10 ਸਾਲ ਜਾਂ 5 ਸਾਲ ਬਾਅਦ ਕੋਈ ਇਹੋ ਜਿਹੀ ਗੱਲ ਹੋ ਜਾਵੇ, ਉਹ ਮਤਲਬ ਮੁੰਡੇ ਵਾਲੇ ਕੁਛ ਕਹਿ ਦੇਣ, ਕੁੜੀ ਵਾਲੇ ਕੁਛ ਕਹਿ ਦੇਣ, ਤੇ ਉਹਨਾਂ ਦੇ ਵਿੱਚ ਆਪਸ ਵਿੱਚ ਹੀ ਰਿਸ਼ਤੇਦਾਰੀ ਦੁਬਾਰਾ ਫਰਕ ਨਾ ਪਵੇ, ਤਾਂ ਇਸ ਤੋਂ ਬਿਹਤਰ ਇਹ ਵੀ ਦੋਹਾਂ ਨੂੰ ਬੈਠ ਕੇ ਮੁੰਡੇ ਨੂੰ ਵੀ ਤਾਂ ਕੁੜੀ ਨੂੰ ਵੀ ਸਮਝਾ ਦੇਣ, ਠੀਕ ਹੈ ਪਰਮ ਜੀ, ਵੀ ਕਿਸ ਤਰ੍ਹਾਂ ਹੋਣਾ ਚਾਹੀਦਾ ਵੀ ਇਹ ਬਾਅਦ ਵਿੱਚ ਸਾਡਾ ਫਿਰ ਉਹੀ ਦੁਬਾਰਾ ਝਗੜਾ ਝੁਗੜਾ ਨਾ ਚੱਲੇ, ਠੀਕ ਹੈ ਪਰਮ ਜੀ, ਜੀ ਸਾਰੀ ਗੱਲ ਖੋਲ ਲਓ, ਓਕੇ ਮੇਰਾ ਤਾਂ ਇਹੀ ਵਿਚਾਰ ਹੈ, ਠੀਕ ਹੈ ਪਰਮ ਜੀ, ਜੀ ਲੈਟਸ ਸੀ ਇੱਕ ਹੋਰ ਕੀ ਕਹਿ ਰਹੇ ਨੇ, ਹੈਲੋ, ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਜੀ? ਮੈਂ ਬਲਦੇਵ ਸਿੰਘ ਸ਼ਟਲ ਤੋਂ ਬੋਲਦਾ ਜੀ, ਹਾਂਜੀ ਦੱਸੋ ਤੁਹਾਡਾ ਕੀ ਵਿਚਾਰ ਹੈ? ਸਾਡਾ ਤੇ ਇਹ ਵਿਚਾਰ ਆ ਵੀ ਇਹ ਮੁੰਡੇ ਨੂੰ ਘਰ ਸੱਦ ਕੇ ਜੀ ਮੁੰਡੇ ਨਾਲ ਗੱਲ ਕਰਨ, ਉਹਨੂੰ ਕਹਿਣ ਵੀ ਤੂੰ ਆਪਦੇ ਮਾਂ ਪਿਓ ਨਾਲ ਗੱਲ ਕਰ, ਹਾਂਜੀ, ਤੇ ਇਹ ਵੀ ਉਹ ਜਦੋਂ ਉਹਨਾਂ ਨਾਲ ਇਹ ਪਹਿਲੋਂ ਜਾਣਦੇ ਆ ਮਾਂ ਪਿਓ ਨੂੰ, ਤੇ ਇਕੱਠੇ ਬੈਠ ਕੇ ਗੱਲ ਕਰ ਸਕਦੇ, ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਅੱਗੇ ਇਹਨਾਂ ਦੀ ਹੈਲੋ ਹਾਏ ਹੈ ਆ, ਤੇ ਕੋਈ ਏਡੀ ਗੱਲ ਨਹੀਂ ਹੈਗੀ ਵੀ ਉਹਨਾਂ ਨਾਲ ਗੱਲ ਕਰਨ ਵੀ ਆਪਣੇ ਬੱਚੇ ਚਾਹੁੰਦੇ ਆ ਤੇ ਕੀ ਮਤਲਬ ਤੁਹਾਡਾ ਕੀ ਵਿਚਾਰ ਆ, ਤੇ ਇਸ ਗੱਲ ਦਾ ਠੀਕ ਹੈ, ਠੀਕ ਹੈ ਤੁਹਾਡੇ ਹਿਸਾਬ ਨਾਲ, ਬਹੁਤ ਵਧੀਆ ਬਲਦੇਵ ਸਿੰਘ ਜੀ, ਲੈਟਸ ਸੀ ਇਹ ਕੀ ਕਹਿ ਰਹੇ ਨੇ, ਹੈਲੋ, ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਅਰਵਿੰਦ ਜੀ, ਦੁਬਾਰਾ ਮੈਂ ਆਈ ਹਾਂ, ਸੁਰਿੰਦਰ 30 ਸੈਕਿੰਡ ਦੱਸੋ ਸੁਰਿੰਦਰ ਜੀ, ਵੀ ਆ ਬਲਦੇਵ ਭਾਈ ਸਾਹਿਬ ਵਾਂਗੂ ਨਾ ਕਹਿਣੀ ਆ ਕਿ ਚਾਰੇ ਜਣੇ ਮਤਲਬ ਬੱਚਿਆਂ ਨੂੰ ਨਾਲ ਲੈ ਕੇ ਨਾ ਕਿਸੇ ਰੈਸਟੋਰੈਂਟ ਤੇ ਇਕੱਠੇ ਜਾਏ ਘਰੇ ਹੋ ਜਾਣ, ਸੋ ਗੱਲ ਜ਼ਰੂਰ ਕਰ, ਜ਼ਰੂਰ ਆਪਸ ਵਿੱਚ ਕਰ ਲੈਣ, ਵੀ ਪਹਿਲਾਂ ਤਾਂ ਆਪਣਾ ਆਏ ਸੀ, ਹੁਣ ਬੱਚੇ ਆਪਣੇ, ਇਸ ਤਰ੍ਹਾਂ ਵੀ ਆਪੋ ਆਪਣਾ ਵਿਚਾਰ ਸਾਰੇ ਦੇਵੋ, ਠੀਕ ਹੈ, ਬਹੁਤ ਵਧੀਆ ਸੁਰਿੰਦਰ ਜੀ, ਹੋਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਬਟ ਸਾਰਿਆਂ ਦਾ ਇਹ ਕਹਿਣਾ ਕਿ ਗੱਲ ਥੋੜ੍ਹੀ ਜ਼ਰੂਰ ਕਰ ਲੈਣ, ਪਰ ਗੱਲ ਕਰਨ ਦਾ ਮੇਰਾ ਖਿਆਲ ਹੈ ਤਰੀਕਾ ਇਹਨਾਂ ਨੂੰ ਖੁਦ ਚੂਜ਼ ਕਰਨਾ ਪਏਗਾ, ਪਰ ਸਮ ਹਾਓ ਸੁਜੈਸ਼ਨ ਇਹੀ ਹੈ ਕਿ ਕੁਰੇਦਣ ਵਾਲੀ ਗੱਲ ਨਾ ਹੋਏ ਕਿ ਇੰਝ ਹੋਇਆ ਸੀ, ਪਹਿਲੇ ਆਪਣਾ ਮਨ ਵਿਚਾਰ ਕਰ ਲਓ ਕਿ ਅਸੀਂ ਫੋਰਗਿਵ ਕਰਤਾ, ਔਰ ਫਿਰ ਉਹਨਾਂ ਨਾਲ ਕਿ ਇੰਝ ਇੰਝ ਹੋਇਆ ਸੀ, ਉਹਦੇ ਨਾਲ ਮੈਲਟਡਾਊਨ ਹੋਏਗਾ ਜੋ ਵੀ ਥੋੜ੍ਹੀ ਟੈਨਸ਼ਨ ਜਾਂ ਜਿਹੜਾ ਯੂ ਨੋ ਹੋਇਆ ਅਨਪ੍ਰੈਜ਼ੈਂਟਨੈਸ ਹੋਈ ਹੈ, ਉਹਦੇ ਵਿੱਚ ਥੋੜ੍ਹੀ ਮੈਲਟਡਾਊਨ ਹੋਏਗਾ, ਅਗਰ ਤੁਸੀਂ ਕਹੋਗੇ ਕਿ ਹਾਂ ਉਹ ਸਾਰਾ ਕੁਛ ਅਸੀਂ ਛੱਡਤਾ, ਇੰਝ ਹੋਇਆ ਸੀ ਉਹ ਛੱਡਤਾ, ਪਰ ਜਿਵੇਂ ਦੂਸਰੇ ਪਾਸੇ ਧਿਆਨ ਆ ਰਿਹਾ ਕਿ ਜਿਹੜੇ ਕੁੜੀ ਦਾ ਯੂ ਨੋ ਫਰੈਂਡ ਹੈਗਾ, ਮੁੰਡੇ ਨੂੰ ਜ਼ਰੂਰ ਥੋੜ੍ਹਾ ਜਿਹਾ ਦੱਸਣਾ ਜ਼ਰੂਰੀ ਹੈ ਕਿ ਹੋਇਆ ਸੀ, ਤਾਂ ਕਿ ਹੀ ਇਜ਼ ਔਨ ਦਾ ਸੇਮ ਪੇਜ, ਕਿਡਸ ਆਰ ਔਨ ਦਾ ਸੇਮ ਪੇਜ, ਇਹ ਨਹੀਂ ਕਿ ਉਹ ਕੁਛ ਸੋਚ ਰਿਹਾ ਇਹ ਕੁਛ ਸੋਚ ਰਹੀ ਹੈ ਔਰ ਮਿਲ ਗਏ ਔਰ ਬਾਅਦ ਸੋਚੋ, ਇਹ ਤਾਂ ਪਤਾ ਹੀ ਨਹੀਂ ਸੀ, ਦੈਟ ਸ਼ੁਡ ਬੀ ਦੇਅਰ, ਇੱਕੋ ਪੇਜ 'ਤੇ ਹੋ ਕੇ ਬੱਚੇ ਇਗਨੋਰ ਕਰ ਰਹੇ ਨੇ ਸਾਰੀ ਗੱਲ, ਉਹਨਾਂ ਨੂੰ ਇੱਕੋ ਚੀਜ਼ ਪਤਾ ਹੈ ਦੋਨਾਂ ਨੂੰ, ਫਿਰ ਵੀ ਇਗਨੋਰ ਕਰ ਰਹੇ ਨੇ ਔਰ ਕਹਿ ਰਹੇ ਨੇ ਸਰ ਮੁਬਾਰਕ ਕਹਿ ਦੇਣ, ਸੋ ਆਈ ਥਿੰਕ ਕਾਫੀ ਹੱਦ ਤੱਕ ਸਾਰਿਆਂ ਨੇ ਬੜੀ ਅੱਛੀਆਂ ਸੁਜੈਸ਼ਨਸ ਦਿੱਤੀਆਂ, ਕੱਲ੍ਹ ਵਾਸਤੇ ਇਹ ਜ਼ਰੂਰੀ ਹੈ ਕਿ ਤੁਸੀਂ ਸਾਰੇ ਜੁਆਇਨ ਕਰੋ, ਕਿਉਂਕਿ ਮੈਂ ਪਿਛਲੀ ਵਾਰੀ ਵੀ ਅਨਾਊਂਸ ਕੀਤਾ ਸੀ ਕਿ ਇੱਕ ਕੁੜੀ ਪੁੱਛ ਰਹੀ ਹੈ ਕਿ ਸਕਿਨ ਕੇਅਰ ਵਾਸਤੇ ਘਰ ਦੇ ਸਾਰਿਆਂ ਨੂੰ ਯੂ ਨੋ ਮਦਰਸ, ਗ੍ਰੈਂਡ ਮਦਰਸ ਸਾਰੇ ਦੱਸਣ, ਫਾਦਰਸ ਜੋ ਵੀ, ਕਿ ਸਕਿਨ ਕੇਅਰ ਵਾਸਤੇ ਕੀ ਇਲਾਜ ਹੈ ਜਾਂ ਛੋਟੇ ਮੋਟੇ ਜਿਹੜੇ ਕਿ ਘਰ ਘਰ ਲੈਣੇ ਚਾਹੀਦੇ, ਰਾਦਰ ਦੈਨ ਕੈਮੀਕਲਸ ਜਿਹੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਕੋਸਮੈਟਿਕ ਦੇ ਵਿੱਚ ਆ ਗਿਆ, ਔਰ ਰਾਤ ਦੇ ਵੀ ਰਜੀਮ, ਸਵੇਰ ਦਾ ਵੀ ਕਿ ਇਹ ਵੀ ਲਗਾਓ ਇਹ ਵੀ ਲਗਾਓ, ਸਾਰੀਆਂ ਜਿਹੜੀਆਂ ਯੰਗ ਕੁੜੀਆਂ ਬਹੁਤ ਜ਼ਿਆਦਾ ਕਰ ਰਹੀਆਂ ਨੇ, ਉਹ ਵਨ ਆਫ ਦੈਮ ਪੁੱਛ ਰਹੀ ਹੈ ਕਿ ਮੈਂ ਬਹੁਤ ਲਾਇਆ, ਮੈਂ ਆਪਣੀ ਸਕਿਨ ਨੂੰ ਰਿਊਨ ਕਰ ਲਿਆ, ਹੁਣ ਮੈਂ ਆਈ ਵਾਂਟ ਟੂ ਗੋ ਬੈਕ ਟੂ ਨੈਚੁਰਲ, ਸੋ ਪਲੀਜ਼ ਜ਼ਰੂਰ ਪੁੱਛੋ ਕਿ ਸਾਰੇ ਨੈਚੁਰਲ ਵੇ ਨਾਲ ਸਕਿਨ ਦੀ ਕੇਅਰ ਕਿਵੇਂ ਕੀਤੀ ਜਾ ਸਕਦੀ ਹੈ, ਅੱਜ ਵਾਸਤੇ ਇੰਨਾ ਹੀ, ਥੈਂਕ ਯੂ ਸੋ ਮੱਚ, ਪਰ ਸਾਰਿਆਂ ਦਾ ਇੱਕ ਹੋਰ ਇਹ ਜ਼ਰੂਰ ਹੈ ਕਿ ਜ਼ਰੂਰ ਜੇ ਕੋਈ ਹੋਰ ਰਿਲੇਟਿਡ ਸੁਣ ਰਿਹਾ ਹੋਏ, ਧਿਆਨ ਦੇਣ ਵਾਲੀ ਗੱਲ ਹੈ, ਮੁੰਡੇ 'ਚ ਕੋਈ ਐਬ ਨਾ ਹੋਏ, ਫਾਈਨੈਂਸ਼ਲੀ ਸਪੋਰਟ ਕਰ ਰਿਹਾ ਹੋਏ, ਆਪਸ ਵਿੱਚ ਇਹਨਾਂ ਦੀ ਬਣਦੀ ਹੈ, ਐਂਡ ਸਾਰੇ ਇੱਕ ਪੇਜ 'ਤੇ ਹੈ, ਸਭ ਨੂੰ ਇੱਕ ਡਿਫਰੈਂਟ ਡਿਫਰੈਂਟ ਸਟੋਰੀ ਨਾ ਪਤਾ ਹੋਏ, ਤਾਂ ਬੈਟਰ ਹੈ ਕਿ ਤੁਸੀਂ ਇੱਕੋ ਤਰ੍ਹਾਂ ਸਾਰੇ ਮਿਲ ਕੇ ਨਵੀਂ ਸ਼ੁਰੂਆਤ ਕਰ ਸਕਦੇ ਹੋ, ਅੱਜ ਵਾਸਤੇ ਇੰਨਾ ਹੀ, ਸਤਿ ਸ਼੍ਰੀ ਅਕਾਲ।